हाँ जी नमस्कार जी, स्वागत है जी ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤਾਂ PT+B ਵੱਲੋਂ ਜਿਹੜੇ ਟਾਈਪਿੰਗ ਦੀ ਇਨਸਟਰਕਸ਼ਨਸ ਨੇ ਉਹ ਵੀ ਆਊਟ ਕਰ ਦਿੱਤੀਆਂ ਗਈਆਂ ਨੇ ਕਿ ਕਿਵੇਂ ਤੁਸੀਂ ਜਿਹੜਾ ਹੈਗਾ ਉੱਥੇ ਟਾਈਪਿੰਗ ਦਾ ਟੈਸਟ ਉਹ ਦੇਣਾ ਹੈ। ਟਾਈਪਿੰਗ ਦੀ ਡੇਟ ਬਾਰੇ ਤਾਂ ਤੁਹਾਨੂੰ ਪਤਾ ਲੱਗ ਗਿਆ ਹੋਣਾ, ਇਸ ਤੋਂ ਪ੍ਰੀਵੀਅਸ ਵੀਡੀਓ ਦੇ ਵਿੱਚ ਅਸੀਂ ਉਹਦੇ ਬਾਰੇ ਦੱਸਿਆ। ਜੇਕਰ ਤੁਹਾਨੂੰ ਨਹੀਂ ਪਤਾ ਤਾਂ ਉਹ ਵੀਡੀਓ ਇੱਕ ਵਾਰ ਜਾ ਕੇ ਤੁਸੀਂ ਦੇਖ ਸਕਦੇ ਹੋ। ਤਾਂ ਟਾਈਪਿੰਗ ਦੀ ਇੰਸਟਰਕਸ਼ਨ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਕੀ ਉਹਦੇ ਵਿੱਚ ਅਲਾਊਡ ਹੈ, ਬੈਕ ਸਪੇਸ ਅਲਾਊਡ ਹੈ, ਕਿੰਨੇ ਐਰਰ ਤੁਸੀਂ ਜਿਹੜੇ ਹੈਗੇ ਨੇ ਟਾਈਪਿੰਗ ਦੇ ਵਿੱਚ ਕਰ ਸਕਦੇ ਹੋ, ਕਿੰਨੀ ਗਰੋਥ ਸਪੀਡ ਹੋਣੀ ਚਾਹੀਦੀ ਹੈ, ਕਿੰਨੇ ਨੰਬਰ ਦਾ ਜਿਹੜਾ ਤੁਹਾਡਾ ਉਹ ਪੂਰੇ ਕਿੰਨੇ ਪੈਰਾਗ੍ਰਾਫ ਉਹਦੇ ਵਿੱਚ ਆਉਣਗੇ। ਤਾਂ ਇਹਨਾਂ ਸਾਰੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤਾਂ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰੋ ਜਿਹਦੇ ਨਾਲ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਅਤੇ ਬਾਕੀ ਜੇਕਰ ਕਿਸੇ ਨੇ ਕੁਝ ਪੁੱਛਣਾ ਹੋਵੇ ਤਾਂ ਨੀਚੇ ਕਮੈਂਟ ਕਰਕੇ ਪੁੱਛ ਲੈਣਾ, ਜਾਂ ਫਿਰ ਤੁਸੀਂ ਸਾਡੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਜੁਆਇਨ ਹੋ ਸਕਦੇ ਹੋ, ਉੱਥੋਂ ਵੀ ਜਾ ਕੇ ਤੁਸੀਂ ਆਪਣਾ ਡਾਊਟ ਉਹ ਪੁੱਛ ਸਕਦੇ ਹੋ। ਤਾਂ ਕਲਰਕ ਦੀ ਟਾਈਪਿੰਗ ਐਗਜ਼ਾਮ ਵਾਸਤੇ ਇੰਸਟਰਕਸ਼ਨਸ ਨੇ ਉਹ ਆਪਾਂ ਇੱਕ ਵਾਰ ਜਿਹੜੀ PDF ਹੈ ਪਾਈ ਗਈ ਹੈ ਸਾਈਟ 'ਤੇ ਉਹਨੂੰ ਆਪਾਂ ਦੇਖ ਲੈਂਦੇ ਹਾਂ। ਤਾਂ ਦੇਖ ਸਕਦੇ ਹੋ ਤੁਸੀਂ, ਇੰਪੋਰਟੈਂਟ ਇੰਸਟਰਕਸ਼ਨ ਫॉर ਕੈਂਡੀਡੇਟ ਰਿਗਾਰਡਿੰਗ ਟਾਈਪਿੰਗ ਟੈਸਟ ਟੂ ਬੀ ਕੰਡਕਟਡ। ਚਾਹੇ ਜੋ ਮਰਜ਼ੀ ਪੋਸਟ ਹੋਵੇ, ਚਾਹੇ ਲੀਗਲ ਕਲਰਕ ਹੈ, ਕਲਰਕ ਕਮ ਡਾਟਾ ਐਂਟਰੀ ਆਪਰੇਟਰ ਹੈ, ਸਿੰਪਲ ਕਲਰਕ ਹੈ ਜਾਂ ਕਲਰਕ IT ਅਕਾਊਂਟ ਹੈ, ਇਹਨਾਂ ਸਾਰਿਆਂ ਵਾਸਤੇ ਜਿਹੜੇ ਹੈਗੇ ਟਾਈਪਿੰਗ ਟੈਸਟ ਉਹ 29/8/2023 ਤੋਂ ਸ਼ੁਰੂ ਹੋ ਜਾਣਗੇ। ਐਡਮਿਟ ਕਾਰਡ ਜਲਦ ਹੀ ਤੁਹਾਡੀ ਸਾਈਟ ਦੇ ਉੱਤੇ ਪਾ ਦਿੱਤੇ ਜਾਣਗੇ। ਉਸ ਤੋਂ ਬਾਅਦ ਰਾਵੀ ਫੌਂਟ ਦੇ ਵਿੱਚ ਤੁਸੀਂ ਜਿਹੜੀ ਹੈਗੀ ਹੈ ਟਾਈਪਿੰਗ ਉਹ ਕਰਨੀ ਹੋਵੇਗੀ। ਉੱਥੇ ਜਾ ਕੇ 10 ਮਿੰਟ ਦਾ ਤੁਹਾਨੂੰ ਟਾਈਮ ਮਿਲੇਗਾ ਅਤੇ ਦੋਨੋਂ ਲੈਂਗੁਏਜ ਦਾ ਤੁਹਾਡਾ ਟੈਸਟ ਹੋਵੇਗਾ, ਇੰਗਲਿਸ਼ ਦਾ ਵੀ ਅਤੇ ਪੰਜਾਬੀ ਦਾ ਵੀ। ਵਿੱਚ ਤੁਹਾਨੂੰ 5 ਮਿੰਟ ਦਾ ਜਿਹੜਾ ਟਾਈਮ ਹੈ ਉਹ ਬ੍ਰੇਕ ਉਹ ਦਿੱਤਾ ਜਾਵੇਗਾ। ਉਸ ਤੋਂ ਬਾਅਦ ਤੁਹਾਡੀ ਗਰੋਸ ਟਾਈਪਿੰਗ ਸਪੀਡ ਹੈ 30 ਵਰਡ ਪਰ ਮਿੰਟ ਹੋਣੀ ਚਾਹੀਦੀ ਹੈ, ਪੰਜਾਬੀ ਅਤੇ ਇੰਗਲਿਸ਼ ਦੋਨੋਂ ਲੈਂਗੁਏਜ ਦੀ। ਮੈਕਸਿਮਮ ਤੁਸੀਂ 8 ਮਿਸਟੇਕ ਕਰ ਸਕਦੇ ਹੋ ਅਤੇ ਐਕੂਰੇਸੀ ਤੁਹਾਡੀ 92% ਐਕੂਰੇਸੀ ਉਹ ਆਉਣੀ ਚਾਹੀਦੀ ਹੈ। ਉਸ ਤੋਂ ਬਾਅਦ ਜਿਹੜੀਆਂ ਸਪੇਸਿਸ ਨੇ, ਐਕਸਟਰਾ ਸਪੇਸਿਸ ਕੋਈ ਨਹੀਂ ਪਾਉਣੀਆਂ ਉਹਦੇ ਵਿੱਚ। ਪੰਕਚੁਏਸ਼ਨ ਮਾਰਕਸ ਹੋ ਗਏ, ਰੋਂਗ ਸਪੇਸਿਸ ਜਿਹੜੇ ਪੰਕਚੁਏਸ਼ਨ ਮਾਰਕਸ ਨੇ ਉਹ ਐਰਰ ਕਾਊਂਟ ਕੀਤੇ ਜਾਣਗੇ, ਠੀਕ ਹੈ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕੁਛ ਕੀਬੋਰਡ, ਜਿਹੜੇ ਕੀਬੋਰਡ ਦੇ ਵਿੱਚ ਕੁਛ ਕੀਸ ਹੁੰਦੀਆਂ ਨੇ ਰਿਲੇਵੈਂਟ ਨਹੀਂ ਹੁੰਦੀਆਂ, ਤਾਂ ਉਹ ਵੀ ਤੁਹਾਡੀਆਂ ਜਿਹੜੀਆਂ ਹੈਗੀਆਂ ਨੇ ਜੇਕਰ ਤੁਸੀਂ ਉਹ ਫਾਲਤੂ ਦੀਆਂ ਪਾਓਗੇ ਤਾਂ ਉਹ ਵੀ ਤੁਹਾਡੇ ਕੀ ਮੰਨੀਆਂ ਜਾਣਗੀਆਂ, ਐਰਰ ਉਹ ਮੰਨੀਆਂ ਜਾਣਗੀਆਂ। ਅਤੇ ਉਸ ਤੋਂ ਬਾਅਦ ਬੈਕ ਸਪੇਸ ਤੁਸੀਂ ਜਿੰਨਾ ਮਰਜ਼ੀ ਯੂਜ਼ ਕਰ ਸਕਦੇ ਹੋ, ਇਹ ਨਹੀਂ ਹੈਗਾ ਵੀ ਇੱਕ ਵਾਰ ਲਿਖਤਾ ਜਿਹੜਾ ਉਹਨੂੰ ਮਿਟਾ ਹੀ ਨਹੀਂ ਸਕਦੇ। ਤੁਸੀਂ ਜਿੰਨੀ ਮਰਜ਼ੀ ਵਾਰ ਬੈਕ ਸਪੇਸ ਇਸਤੇਮਾਲ ਕਰੋ, ਪਰ ਗੱਲ ਇਹ ਹੈ ਕਿ ਜਿਹੜਾ ਟਾਈਮ ਦਿੱਤਾ ਹੋਊਗਾ 10 ਮਿੰਟ ਤੋਂ ਪਹਿਲਾਂ ਤੁਸੀਂ 1500 ਵਰਡ ਜਿਹੜੇ ਹੈਗੇ ਨੇ ਉਹ ਲਿਖਣੇ ਹੋਣਗੇ, ਅਤੇ ਉਹਦੇ ਵਿੱਚ ਤੁਹਾਡੀ ਜਿਹੜੀ ਸਪੀਡ ਹੈ 30 ਤੋਂ ਜ਼ਿਆਦਾ ਆਉਣੀ ਚਾਹੀਦੀ ਹੈ। ਐਕੂਰੇਸੀ ਤੁਹਾਡੀ 92%, 8% ਤੁਹਾਡੀ ਮਿਸਟੇਕਾਂ ਜਿਹੜੀਆਂ ਹੈਗੀਆਂ ਨੇ ਉਹ ਮਾਫ ਰਹਿਣਗੀਆਂ ਦੋਨੋਂ ਲੈਂਗੁਏਜ ਦੇ ਵਿੱਚ। ਫਾਈਨਲ ਰਿਜ਼ਲਟ ਇੱਕ ਹਫ਼ਤੇ ਦੇ ਵਿੱਚ ਤੁਹਾਡੀ ਜਿਹੜਾ ਹੈਗਾ ਬੋਰਡ ਦੀ ਸਾਈਡ ਦੇ ਉੱਤੇ ਪਾ ਦਿੱਤਾ ਜਾਵੇਗਾ। ਇੱਕ ਹੋਰ ਇੰਪੋਰਟੈਂਟ ਇੰਸਟਰਕਸ਼ਨ ਹੈ ਕਿ ਤੁਸੀਂ ਆਪਣਾ ਜਿਹੜਾ ਕੀਬੋਰਡ ਹੈ ਉਹ ਨਾਲ ਲੈ ਕੇ ਜਾ ਸਕਦੇ ਹੋ। ਵਾਇਰਲੈਸ ਜਿਹੜਾ ਕੀਬੋਰਡ ਨਹੀਂ ਹੋਣਾ ਚਾਹੀਦਾ, USB ਟਾਈਪ ਕੀਬੋਰਡ ਹੋਣਾ ਚਾਹੀਦਾ, ਯਾਨੀ ਕਿ ਤਾਰ ਵਾਲਾ ਕੀਬੋਰਡ ਤੁਸੀਂ ਆਪਣਾ ਜੇਕਰ ਹੈ ਤੁਸੀਂ ਉਹਨੂੰ ਲੈ ਕੇ ਜਾ ਸਕਦੇ ਹੋ। ਇੱਥੇ ਦੇਖ ਸਕਦੇ ਹੋ ਆਲ ਅਦਰ ਕੀਬੋਰਡ ਆਫ ਟਾਈਪ PS2 ਵਾਇਰਲੈਸ ਬਲੂਟੂਥ ਸੈਕਟਰਾ ਔਰ ਵਾਇਰਡ USB ਕੀਬੋਰਡ ਸ਼ੋਇੰਗ ਐਨੀ ਸਾਈਨ ਆਫ ਟੈਂਪਰਿੰਗ ਲੈਵਲਿੰਗ ਸੈਕਟਰਾ ਵਿਲ ਨੋਟ ਬੀ ਅਲਾਊਡ, ਠੀਕ ਹੈ। ਹੋਰ ਕੋਈ ਅਲਾਊਡ ਨਹੀਂ। USB ਟਾਈਪ ਕੀਬੋਰਡ ਯਾਨੀ ਕਿ ਤਾਰ ਵਾਲਾ, ਜਿਹਦੀ ਤਾਰ ਲੱਗਦੀ ਹੋਵੇ ਕੰਪਿਊਟਰ ਦੇ ਵਿੱਚ, ਉਹ ਕੀਬੋਰਡ ਲੈ ਕੇ ਤੁਸੀਂ ਜਾਣਾ ਹੈ। ਜੇਕਰ ਤੁਹਾਡੇ ਕੋਲ ਨਹੀਂ ਹੈ ਤੁਸੀਂ ਉਹਨਾਂ ਦਾ ਵਰਤਣਾ ਚਾਹੋ ਤਾਂ ਉਹ ਵੀ ਵਰਤ ਸਕਦੇ ਹੋ। ਇਹ ਤਾਂ ਬਈ ਐਵੇਂ ਹੈ ਵੀ ਤੁਹਾਡੇ ਹੱਥ ਜਿਹੜੇ ਕੀਬੋਰਡ 'ਤੇ ਟਿਕੇ ਹੋਏ ਨੇ, ਜੇਕਰ ਤੁਸੀਂ ਉਹ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਉਹ ਲੈ ਕੇ ਜਾ ਸਕਦੇ ਹੋ। ਟਾਈਪਿੰਗ ਸਪੀਡ ਦੀਆਂ ਇੰਸਟਰਕਸ਼ਨਸ ਨੇ, ਚੰਕ ਆਉਣਗੇ ਤੁਹਾਡੇ, ਜਿਵੇਂ ਤੁਸੀਂ ਪੰਜਾਬ ਐਗਜ਼ਾਮ ਜੋਬ ਪੋਰਟਲ 'ਤੇ ਲਾਉਂਦੇ ਹੀ ਹੋਵੋਗੇ, ਉਹਦੇ ਵਿੱਚ ਚੰਕ ਆਉਂਦੇ ਨੇ। ਹਰ ਇੱਕ ਚੰਕ ਦੇ ਵਿੱਚ 3 ਜਾਂ 4 ਲਾਈਨਾਂ ਹੁੰਦੀਆਂ ਨੇ। 10 ਚੰਕ ਇਹ ਜੇ ਆਉਣਗੇ ਤਾਂ ਐਗਜ਼ੈਕਟਲੀ ਉਹੀ ਚੰਕ ਜਿਹੜੇ ਹੈਗੇ ਨੇ ਤੁਸੀਂ ਨੀਚੇ ਲਿਖਣੇ ਹੋਣਗੇ। ਜਿਵੇਂ ਜਿਵੇਂ ਤੁਹਾਨੂੰ ਉੱਪਰ ਦਿਖੀ ਜਾਊਗਾ ਐਵੇਂ ਤੁਸੀਂ 10 ਉਹ ਕੰਪਲੀਟ ਕਰਨੇ ਹੋਣਗੇ, ਠੀਕ ਹੈ। ਅਤੇ ਹਰ ਇੱਕ ਚੰਕ ਦੇ ਵਿੱਚ 32 ਤੋਂ 34 ਵਰਡ ਅਪਰੋਕਸੀਮੇਟਲੀ ਉਹਦੇ ਵਿੱਚ ਹੋਣਗੇ। ਤਾਂ ਅਤੇ ਇਹਦੇ ਵਿੱਚ ਐਵੇਂ ਕਰ ਸਕਦੇ ਹੋ ਤੁਸੀਂ, ਇੱਕ ਚੰਕ ਤੋਂ ਦੂਜੇ ਚੰਕ 'ਚ ਜੇਕਰ ਸ਼ਿਫਟ ਹੋ ਜਾਂਦਾ ਗਲਤੀ ਨਾਲ ਤਾਂ ਤੁਸੀਂ ਬੈਕ ਪ੍ਰੀਵੀਅਸ ਚੰਕ ਦੇ ਵਿੱਚ ਵੀ ਆ ਸਕਦੇ ਹੋ। ਅਤੇ ਇੱਕ ਇਹ ਵੀ ਚੈੱਕ ਕਰ ਸਕਦੇ ਹੋ ਕਿ ਜੇਕਰ ਤੁਹਾਡਾ ਟਾਈਮ ਤੋਂ ਪਹਿਲਾਂ ਹੀ ਪੇਪਰ ਹੋ ਜੇ, ਜਿਵੇਂ 10 ਮਿੰਟ ਦਾ ਟਾਈਮ ਹੁੰਦਾ, ਤੁਸੀਂ 8 ਮਿੰਟ ਦੇ ਵਿੱਚ ਹੀ ਤੁਸੀਂ ਜੇਕਰ ਸਾਰੇ ਪੈਰਾਗ੍ਰਾਫ ਜਿੰਨੇ ਵੀ ਹੈਗੇ ਨੇ ਸਾਰੇ ਲਿਖ ਦਿੰਦੇ ਨੇ 10 ਦੇ 10, ਤਾਂ ਤੁਸੀਂ ਮਿਸਟੇਕ ਵੀ ਚੈੱਕ ਕਰ ਸਕਦੇ ਹੋ। ਵਾਪਸ ਪਿੱਛੇ ਜਾ ਕੇ ਆਪਣੀਆਂ ਮਿਸਟੇਕਸ ਵੀ ਤੁਸੀਂ ਚੈੱਕਆਊਟ ਹੈ ਉਹ ਕਰ ਸਕਦੇ ਹੋ। ਅਤੇ ਜਦੋਂ ਹੀ ਤੁਹਾਡਾ ਕੀ ਨਾਮ ਹੈ, ਜਦੋਂ ਤੁਸੀਂ ਪੈਰਾਗ੍ਰਾਫ ਪੂਰਾ ਲਿਖ ਲੈਂਦੇ ਹੋ, ਕੋਈ ਵੀ ਇੱਕ ਪੈਰਾਗ੍ਰਾਫ ਉਹ ਐਂਟਰ ਪ੍ਰੈਸ ਕਰਨਾ ਤਾਂ ਕਿ ਤੁਸੀਂ ਆਪਣਾ ਜਿਹੜਾ ਦੂਜਾ ਪੈਰਾਗ੍ਰਾਫ ਹੈ ਉਹਦੇ ਵਿੱਚ ਚਲੇ ਜਾਓ। ਅਤੇ ਉਸ ਤੋਂ ਬਾਅਦ ਆ ਦੇਖੋ, ਸਪੇਸਿਸ, ਨੰਬਰ, ਲੈਟਰ, ਪੰਕਚੁਏਸ਼ਨ ਐਂਟਰ ਕੀ ਆਰ ਆਲ ਕਾਊਂਟਡ ਐਜ਼ ਅ ਕਰੈਕਟਰ ਫॉर ਕੈਲਕੂਲੇਟਿੰਗ ਗਰੋਥ ਸਪੀਡ, ਬਟ ਐਕਸਟਰਾ ਸਪੇਸ, ਐਕਸਟਰਾ ਐਂਟਰ ਕੀ ਐਂਡ ਐਨੀ ਫੰਕਸ਼ਨ ਕੀ ਸੱਚ ਐ ਸ਼ਿਫਟ, ਆਲਟ, ਬੈਕ ਸਪੇਸ ਵਿਲ ਨੋਟ ਬੀ ਕਾਊਂਟਡ, ਠੀਕ ਹੈ। ਗੱਲ ਸਮਝ ਆ ਗਈ। ਅਤੇ ਉਸ ਤੋਂ ਬਾਅਦ ਇਹ ਦੱਸ ਰੱਖੇ ਵੀ ਕਰੈਕਟ ਆਨਸਰ ਕਿਹੜਾ, ਕਰੈਕਟ ਮਤਲਬ ਜਿਹੜੇ ਹੈਗੇ ਨੇ ਵਰਡ ਕਿਵੇਂ ਹੋਣਗੇ, ਜਿਵੇਂ ਊੜਾ, ਐੜੇ ਮਾਤਰਾ ਲਾ ਰੱਖੀਆਂ ਨੇ, ਆੜਾ ਐਵੇਂ ਕੌਂਸਟੈਂਟ ਇਹ ਹੋ ਗਏ,
ਇੱਕ ਵਾਰ ਇਹ PDF ਸਾਰੂ ਪੜ੍ਹ ਲਿਓ। ਜੇਕਰ ਕਿਸੇ ਨੂੰ ਕੁਝ ਨਾ ਸਮਝ ਆਵੇ ਤਾਂ ਮੇਰੇ ਤੋਂ ਕਮੈਂਟ ਨੀਚੇ ਕਮੈਂਟ ਕਰਕੇ ਪੁੱਛ ਸਕਦੇ ਆ। ਆ ਦੇਖੋ ਜਿਵੇਂ ਊੜਾ ਇਹ ਸਹੀ ਲਿਖ ਰੱਖਿਆ ਇੱਧਰ, ਰੋਂਗ ਐਵੇਂ ਜੇਕਰ ਤੁਸੀਂ ਐਵੇਂ 2 ਲਿਖੋਗੇ ਤਾਂ ਮਿਸਟੇਕ ਮੰਨੀ ਜਾਊਗੀ। ਊੜਾ ਐਵੇਂ ਲਿਖਣਾ ਅਤੇ ਇੱਥੇ ਇਹ ਵੀ ਦੱਸ ਰੱਖਿਆ ਵੀ ਕਿਹੜੇ ਅੱਖਰ ਨਾਲ ਕਿਹੜੇ ਕੀਬੋਰਡ ਨਾਲ ਜਿਹੜਾ ਹੈਗਾ ਕਿਹੜੀ ਕੀ ਦਬਾ ਕੇ ਕੀ ਪੈਂਦਾ। ਆ ਦੇਖੋ ਫੁੱਲ ਮਿਸਟੇਕ ਕਿਹਨੂੰ ਮੰਨਣਗੇ, ਹਾਫ ਮਿਸਟੇਕ ਕਿਹਨੂੰ ਮੰਨਣਗੇ। ਸਪੇਸ ਐਰਰ ਐਕਸਟਰਾ ਸਪੇਸ ਹੈ ਤਾਂ ਉਹਨੂੰ ਹਾਫ ਮਿਸਟੇਕ ਮੰਨੀ ਜਾਊਗੀ। ਫੁੱਲ ਮਿਸਟੇਕ ਕੀ ਹੈ, ਓਮੀਸ਼ਨ ਹੈ, ਕਿਸੇ ਵਰਡ ਦਾ ਛੂਟ ਗਿਆ, ਕੋਈ ਗਲਤ ਵਰਡ ਲਿਖਤਾ, ਐਕਸਟਰਾ ਵਰਡ ਲਿਖਤਾ ਪੈਸੇਜ ਦੇ ਵਿੱਚੋਂ, ਉਹਨੂੰ ਫੁੱਲ ਮਿਸਟੇਕ ਮੰਨੀ ਜਾਊਗੀ। ਟਾਈਪਿੰਗ ਸਪੀਡ ਕਿਵੇਂ ਕੈਲਕੂਲੇਟ ਕੀਤੀ ਜਾਊਗੀ, ਪੂਰਾ ਇੱਥੇ ਚਾਰਟ ਦੇ ਕੇ ਤੁਸੀਂ ਪੜ੍ਹਨ ਦੀ ਲੋੜ ਨਹੀਂ। ਤੁਸੀਂ ਮੇਨ ਆਪਣਾ ਫੋਕਸ ਜਿਹੜਾ ਹੈਗਾ ਉਸ 'ਤੇ ਰੱਖਣਾ ਤੁਸੀਂ ਨੇ। ਜਿਵੇਂ ਆ ਦੇਖੋ ਇੱਕ ਮਾਈ ਡਾਟਰ ਇਜ਼ ਸਟੱਡਿੰਗ ਐਟ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ। ਕੇਸ 1 ਕੀ ਮਾਈ ਡਾਟਰ ਇਜ਼ ਸਟੱਡਿੰਗ ਐਟ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ, ਇਹ ਲਿਖਤਾ ਇਹਨਾਂ ਨੇ। ਅੱਗੇ ਕੀ ਲਿਖਤਾ, ਮਾਈ ਸਨ ਇਜ਼ ਸਟੱਡਿੰਗ, ਸਨ ਲਿਖਤਾ, ਡਾਟਰ ਦੀ ਥਾਂ 'ਤੇ ਸਨ ਲਿਖਤਾ। ਐਵੇਂ ਦੱਸਤਾ ਵੀ ਕਿੰਨੀਆਂ ਗਲਤੀਆਂ ਨੇ ਇਹ ਠੀਕ ਹੈ। ਇਹ ਸਾਰਾ ਕੁਝ ਗਲਤੀਆਂ ਬਾਰੇ ਦੱਸਿਆ, ਤਾਂ ਇਹਨੂੰ ਦੇਖਣ ਦੀ ਲੋੜ ਨਹੀਂ। ਬਸ ਤੁਸੀਂ ਆਪਣਾ ਧਿਆਨ ਨਾਲ ਉੱਥੇ ਜਾ ਕੇ ਆਪਣਾ ਪੇਪਰ ਜਿਹੜਾ ਹੈਗਾ ਉਹ ਦੇ ਕੇ ਆਉਣਾ। ਜੇਕਰ ਟਾਈਪਿੰਗ ਦੇ ਰਿਲੇਟਡ ਕਿਸੇ ਨੂੰ ਕੁਛ ਪ੍ਰੋਬਲਮ ਹੈ, ਕੁਛ ਨਾ ਸਮਝ ਆਇਆ ਹੋਵੇ ਤਾਂ ਨੀਚੇ ਉਹ ਕਮੈਂਟ ਕਰਕੇ ਪੁੱਛ ਸਕਦਾ, ਤਾਂ ਕਿ ਉਹਨੂੰ ਟਾਈਪਿੰਗ ਦੇ ਰਿਲੇਟਡ ਕੋਈ ਵੀ ਪ੍ਰੋਬਲਮ ਜਿਹੜੇ ਹੈਗੇ ਉਹ ਨਾ ਹੋਵੇ। ਅਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਜਿਨ੍ਹਾਂ ਨੇ ਵੀ ਟਾਈਪਿੰਗ ਦਾ ਟੈਸਟ ਦੇਣਾ। ਅਤੇ ਕਿਸੇ ਨੂੰ ਕੁਛ ਪੁੱਛਣਾ ਹੋਵੇ ਤਾਂ ਨੀਚੇ ਕਮੈਂਟ ਕਰਕੇ ਪੁੱਛ ਸਕਦਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। ਵੱਧ ਤੋਂ ਵੱਧ ਚੈਨਲ ਨੂੰ ਲਾਈਕ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।